ਬਿਸਮਿਲ੍ਲਾਹਿਰਰਹਿਮਾਨਿਰਰਹੀਮ अस्सलाम वालेकुम। ਤੁਸੀਂ ਦੇਖਦੇ ਹੋ ਪਏ ਖਾਨ ਮਾਡਲ ਟਰੈਕਟਰ YouTube ਚੈਨਲ। ਇਸ ਚੈਨਲ 'ਚ ਤੁਹਾਨੂੰ ਖੁਸ਼ ਆਮਦੀਦ ਕਹਿੰਦੇ ਆ। ਅਤੇ ਅੱਜ ਅਸੀਂ ਦੋਸਤੋ ਇਸ ਟਰੈਕਟਰ ਨੂੰ ਮੋਟਰਾਂ ਵਗੈਰਾ ਲਗਾਵਾਂਗੇ ਅਤੇ ਇਹਦੀ ਤੁਹਾਨੂੰ ਵੀਡੀਓ ਦੇ ਵਿੱਚ ਮੁਕੰਮਲ ਤਰੀਕਾ ਕਰ ਦੱਸਾਂਗੇ ਕਿ ਮੋਟਰਾਂ ਪਰਚੇਜ਼ ਕਿਵੇਂ ਕਰੀਦੀਆਂ ਨੇ। ਇਹ ਵੀ ਤੁਹਾਨੂੰ ਇੱਕ ਸਪੈਸ਼ਲ ਵੀਡੀਓ ਬਣਾਵਾਂਗੇ ਜਿਹਦੇ ਵਿੱਚ ਮੁਕੰਮਲ ਇਹਦਾ ਤਰੀਕਾ ਦੱਸਾਂਗੇ। ਅਤੇ ਅੱਜ ਅਸੀਂ ਇਸ ਟਰੈਕਟਰ ਨੂੰ ਮੋਟਰਾਂ ਫਿੱਟ ਕਰਾਂਗੇ। ਇਸ ਤੋਂ ਪਹਿਲਾਂ ਅਸੀਂ ਇਹ ਦੇਖ ਸਕਦੇ ਹੋ ਜੀ, ਇਸੇ ਸਾਈਜ਼ ਦਾ ਟਰੈਕਟਰ ਸਾਹਮਣੇ ਰੱਖਿਆ ਹੋਇਆ। ਇਹਨੂੰ ਅਸਾਂ ਮੋਟਰਾਂ ਵਗੈਰਾ ਕੱਲ੍ਹ ਫਿੱਟ ਕੀਤੀਆਂ ਹਨ ਅਤੇ ਮਾਸ਼ਾਅੱਲਾ ਬੜਾ ਜ਼ਬਰਦਸਤ ਰਿਹਾ ਜੀ ਤਜਰਬਾ। ਅਤੇ ਹੁਣ ਅਸੀਂ ਇਸ ਟਰੈਕਟਰ ਨੂੰ ਮੋਟਰਾਂ ਲਗਾਉਂਦੇ ਹਾਂ। ਉਸ ਤੋਂ ਬਾਅਦ ਫਿਰ ਇਹਨਾਂ ਨੂੰ ਜਿਹੜਾ ਤੁਹਾਨੂੰ ਮੁਕੰਮਲ ਪ੍ਰੈਕਟੀਕਲੀ ਤਰੀਕਾ ਵੀ ਦੱਸਣੇ ਆ। ਅਤੇ ਉਸ ਤੋਂ ਬਾਅਦ ਇਹਨਾਂ ਦੋਵਾਂ ਟਰੈਕਟਰਾਂ ਦਾ ਆਪਸ ਦੇ ਵਿੱਚ ਟੋਚਨ ਮੁਕਾਬਲੇ ਵੀ ਕਰਵਾਵਾਂਗੇ, ਟਰਾਲੀ 'ਤੇ ਵੀ ਪਰਫਾਰਮੈਂਸ ਦਿਖਾਵਾਂਗੇ। ਅਤੇ ਇਸ ਟਰੈਕਟਰ ਨੂੰ ਦੋਸਤੋ ਅਸੀਂ ਟਾਇਰ ਵਗੈਰਾ ਦੇਖੋ ਉਤਾਰੇ ਹੋਏ ਨੇ ਅਤੇ ਇਹਨੂੰ ਅਸੀਂ ਪਹਿਲਾਂ ਵੀ ਮੋਟਰ ਫਿੱਟ ਕੀਤੀ ਹੈ ਅਤੇ ਆਹ ਦੇਖ ਸਕਦੇ ਹੋ ਤੁਸੀਂ। ਲੇਕਿਨ ਇਹ ਤਜਰਬਾ ਬਿਲਕੁਲ ਕਾਮਯਾਬ ਨਹੀਂ, ਬਿਲਕੁਲ ਪੂਰਾ ਕਾਮਯਾਬ ਨਹੀਂ ਹੋਇਆ। ਉਹਦੀ ਵਜ੍ਹਾ ਇਹ ਕਿ ਇਹਦੇ ਵਿੱਚ ਗੇਅਰ ਅਗਰ ਤੁਸੀਂ ਦੇਖ ਸਕਦੇ ਹੋ, ਇਸ ਸਾਈਡ ਤੋਂ ਦੇਖ ਸਕਦੇ ਹੋ, ਗੇਅਰ ਨੇ ਨੈਲਨ ਦੇ, ਇਹਦੇ ਗੇਅਰ ਲੋਹੇ ਦੇ ਨਹੀਂ ਮਿਲੇ, ਜਿਹਦੀ ਵਜ੍ਹਾ ਤੋਂ ਇਹ ਗੇਅਰ ਖ਼ਰਾਬ ਹੋ ਜਾਂਦੇ ਨੇ, ਖ਼ਤਮ ਹੋ ਜਾਂਦੇ ਨੇ। ਅਤੇ ਹੁਣ ਅਸੀਂ ਡਾਇਰੈਕਟ ਗੇਅਰ ਵਾਲੀਆਂ ਮੋਟਰਾਂ ਲਗਾਵਾਂਗੇ ਇਹਨੂੰ। ਅਤੇ ਆਓ ਇਹਦੀ ਵੀਡੀਓ ਸਟਾਰਟ ਕਰਦੇ ਹਾਂ। ਇਹਨੂੰ ਸਭ ਤੋਂ ਪਹਿਲਾਂ ਅਸੀਂ ਥੱਲੋਂ ਖੋਲ੍ਹ ਲਵਾਂਗੇ। ਖੋਲ੍ਹਣ ਤੋਂ ਬਾਅਦ ਫਿਰ ਇਹਦੇ ਵਿੱਚ ਮੋਟਰਾਂ ਵਗੈਰਾ ਅਸੀਂ ਫਿੱਟ ਕਰਾਂਗੇ। ਅਤੇ ਇਹ ਥੱਲੇ ਅਸੀਂ ਇਹਦੇ ਇੱਕ ਪਤਰੀ ਨੁਮਾ ਲਗਾ ਦਿੱਤੀ ਹੈ। ਹੁਣ ਇਹਦਾ ਲਗਾਉਣ ਦਾ ਕੀ ਮਕਸਦ ਹੈ, ਇਹਦੀ ਚੌੜਾਈ ਬਿਲਕੁਲ ਥੋੜ੍ਹੀ ਹੈ ਅਤੇ ਇਹ ਮੋਟਰਾਂ ਅਗਰ ਅਸੀਂ ਦੋਵੇਂ ਇਕੱਠੀਆਂ ਜੋੜਦੇ ਹਾਂ ਅਤੇ ਇਹ ਦੇਖ ਸਕਦੇ ਹੋ ਤੁਸੀਂ, ਇਹ ਅਗਰ ਥੋੜ੍ਹੀ ਥੋੜ੍ਹੀ ਵਿੱਥ ਰੱਖਦੇ ਨੇ, ਇੱਥੇ ਰੱਖਦੇ ਹਾਂ ਅਤੇ ਬਿਲਕੁਲ ਸਾਡੀ ਮੋਟਰਾਂ ਇਹਦੇ ਉੱਤੇ ਫਿੱਟ ਨਹੀਂ ਹੁੰਦੀਆਂ। ਅਤੇ ਇਸ ਵਾਸਤੇ ਅਸੀਂ ਇਹ ਰੱਖੀ ਹੈ, ਅਸੀਂ ਇਹ ਮੋਟਰਾਂ ਇੱਥੇ ਤੱਕ ਖੋਲ੍ਹ ਕੇ ਵੀ ਨਾ ਇੱਥੇ ਵੀ ਅਸੀਂ ਲਗਾ ਸਕਦੇ ਹਾਂ। ਅਤੇ ਹੁਣ ਅਸੀਂ ਇਹਨਾਂ ਨੂੰ ਜ਼ਰਾ ਜੇ ਖੁੱਲ੍ਹੀਆਂ ਲਗਾਵਾਂਗੇ ਮੋਟਰਾਂ ਨੂੰ ਅਤੇ ਦੇਖਾਂਗੇ ਨਾਲ ਐਕਸਪੈਰੀਮੈਂਟ ਕਿੰਝ ਦਾ ਰਿਹਾ। ਅਤੇ ਹੁਣ ਇਹਨੂੰ ਅਸੀਂ ਸੁਰਾਖ ਵਗੈਰਾ ਮਾਰੇ ਨੇ ਜੀ ਇਹ ਜਿਹੜੇ, ਅਤੇ ਇਹਦੇ ਵਿੱਚੋਂ ਦੀ ਅਸੀਂ ਤਾਰ ਇੱਕ ਦਫਾ ਲਗਾ ਦੇਵਾਂਗੇ ਤਾਂ ਕਿ ਇਹਦੀ ਮਜ਼ਬੂਤੀ ਜਿਹੜੀ ਹੈ ਹੋਰ ਜ਼ਿਆਦਾ ਹੋ ਜਾਏਗੀ। ਅਤੇ
ਤੇ ਹਾਂਜੀ ਦੋਸਤੋ ਟਰੈਕਟਰ ਆਪਣਾ ਬਿਲਕੁਲ ਰੈਡੀ ਹੋ ਗਿਆ ਜੀ ਤੇ ਮੋਟਰਾਂ ਵਗੈਰਾ ਫਿੱਟ ਹੋ ਗਈਆਂ ਨੇ ਤੇ ਬਿਲਕੁਲ ਰੈਡੀ ਹੋ ਗਿਆ ਸਾਰਾ ਟਰੈਕਟਰ। ਅੱਗੇ ਦੇਖੋ ਇਹਨੂੰ ਬੰਪਰ ਵੀ ਲਗਾ ਦਿੱਤਾ ਹੈ ਕਿਉਂਕਿ ਪਿੱਛੇ ਵਜ਼ਨ ਮੋਟਰਾਂ ਦਾ ਹੋ ਗਿਆ ਸੀ ਤੇ ਅੱਗੋਂ ਚੁੱਕਿਆ ਜਾਂਦਾ ਟਰੈਕਟਰ, ਇਸ ਵਾਸਤੇ ਬੰਪਰ ਇਹਨੂੰ ਲਗਾ ਦਿੱਤਾ। ਹੁਣ ਇਹ ਚੜ੍ਹਾਈ ਦੇਖ ਸਕਦੇ ਹੋ, ਇਸ ਟਰੈਕਟਰ ਵਾਸਤੇ ਬੜੀ ਚੜ੍ਹਾਈ ਹੈ। ਇਹ ਦੇਖ ਸਕਦੇ ਹੋ ਮਿੱਟੀ ਪਈ ਹੋਈ ਹੈ ਜੀ ਇਹਦੇ ਤੇ ਇੱਥੇ ਇਹਨੂੰ ਚਲਾ ਕੇ ਤੁਹਾਨੂੰ ਚੈੱਕ ਕਰਵਾਉਂਦੇ ਇਹਦੀ ਪਰਫਾਰਮੈਂਸ। ਇਹ ਦੇਖ ਸਕਦੇ ਹੋ ਇਹਦੀ ਸਪੀਡ ਸਲੋ ਹੈ, ਸਲੋ ਮੋਟਰ ਵਾਲੀ ਜਿਹੜੀ ਹੈ ਨਾ, ਮੋਟਰਾਂ ਸਲੋ ਸਪੀਡ ਵਾਲੀਆਂ ਲਈਆਂ ਨੇ ਤੇ ਬਾਕੀ ਜ਼ੋਰ ਬੜਾ ਜ਼ਬਰਦਸਤ ਕਿ ਕਿਸੇ ਵੀ ਜਗ੍ਹਾ ਤੋਂ ਪਿੱਛੇ ਨਹੀਂ ਹਟਦਾ। ਉੱਤੇ ਇਹ ਚੜਾਈਏ ਇੱਥੇ ਤੁਹਾਡੇ ਸਾਹਮਣੇ ਚੜ੍ਹੇਗਾ ਜ਼ਰੂਰ ਇਹਦੇ ਉੱਤੇ ਤੇ ਇਹ ਦੇਖ ਸਕਦੇ ਹੋ ਚੜਾਈ ਤੇ ਚੜ੍ਹੇਗਾ ਜ਼ਰੂਰ, ਪਿੱਛੇ ਨਹੀਂ ਹਟੇਗਾ ਟਰੈਕਟਰ। ਚੜਾਈ ਵੀ ਇਹਦੇ ਵਾਸਤੇ, ਇਸ ਟਰੈਕਟਰ ਵਾਸਤੇ ਬੜੀ ਜਿਹੀ ਹੈ। ਇਹ देख सकते हो खुद चढ़ेगा जी, चेक करो। लाइन के उत्ते बिल्कुल चलता पे ट्रैक्टर जी, देख सकते हो। कंपीटिशन जितदा पे जी रेड ट्रैक्टर ये लै गया जी। कार असी पीछे कर देंगे ताकि इसकी वजह से नहीं। देख सकते हो कि लाइन बिल्कुल क्रॉस कर गया, रेड ट्रैक्टर जो जित गया जी। तो ये थोड़ा उन्होंने मोटर वगैरह दिखाने एक दफ़ा। हाँ तो वीडियो चंगी लगी तो लाइक शेयर जरूर करो, चैनल में सबसक्राइब कर लो ताकि आने वाली अगली वीडियो थोड़े तक पहुँचते रहन। मिलेंगे नैक्सट वीडियो उदों तक इजाज़त दो, अल्लाह हाफिज़।